लो जनाब, ये हो गया पार्ट थ्री। तो पार्ट थ्री दे विच असी पुछने इन मामे नूं कि कुछ गल्लां शार्टकट हो गईयां सन विच, कि समझ के रचा करके तुहानूं असी दसदे हां। ते ये साडा मामा है, तो मुंडा साडे को, तो उहदा मामा है, ते असी तकरीबन सारे इहनूं मामा मामा ही आखदे हां। ठीक हो गया। अच्छा मामा जी, मैनूं एक गल दसो, तुसीं अपना ना जिस टाइम अरान दीयां पहाड़ियां क्रॉस कीतियां, तुहानूं पहाड़ियां ते चढ़दिआं किन्ना सफ़र होया सी, और थल्ले जड़ उतरना सी, थल्ले उतरदिआं किन्ना वक्त लगा सी तुहानूं? जी जदों ईरान दियां पहाड़ियां ही चढ़े हैं ना, ठीक है। ईरान दियां पहाड़ियां चढ़दियां भी सानू तकरीबन घंटा डेढ़ लग गया से, एडी एडी खतरनाक पहाड़ी है वाली, ठीक है। समझ लो कि बंदा उतो डिग पवे, ठीक है, कोई भी नहीं संभालता उत्थे, ठीक है। ठीक है। इतों तिकर करे पिछे करे जेंट होंगे ने, वो भी नहीं संभालते, ठीक है। ऐसे ऐसे माई दे लाल वेखे ने असी, ठीक है। एक माको पहाड़ी है, ठीक है, वो एड्डी भी उच्ची पहाड़ी है, माको पहाड़ी, ठीक है। वो समझ लो बदलों के नाल लगती है वो पहाड़ी, ठीक ठीक है। है। तो कितों इन्नी कु ठंड है ना उत्थे, कितों बर्फ पैंदी है, ठीक है। समझ लो थले खाई है गई है, एड्डी कु डूंगी खाई ओली, ठीक है। ऐसे ऐसे माई दे लाल वेखे असी उत्थे, एड्डे एडे सोहने बच्चे, ठीक है, डिगे पे ने, ठीक है, नाशा पईया ने, अच्छा, लाशा मां ठीक। के सुनते ते हैं, वेखियां भी हैं तू अपनंग जी पईयां? असी उत्थे कितों पहाड़ी चढ़े ना असी ठंड दे विच, असी एक गबलू दा जवान माँ दा लाल पिया सी उत्थे, ठीक है। अच्छा ते बर्फ दे विच जमया सी, ठीक है। ठीक है। तो पहाड़ी तो केरा बंदा थले डिग पवे, ठीक है, अल्लाह ना करे कोई केरा डिग पिया आवे, ठीक है, वो समझ लो वो सीधी उन्दी डेथ है, ठीक ठीक है। है। बर्फ इन्नी कु हैगी सी, ठीक है। बर्फ के बच्चे तुम्हें पता टुरना भी बहुत मुश्किल हो जाता है, हाँ, बर्फ से तो बड़ा औखा ठीक रहना। है। कितने पैर असी रखने हाँ उत्थे खुब जाते हैं साढ़े पैर, ठीक है। जिन्ना को जटका है एडे एडे मोटे कोट जिन्होंने पाए सन, उन्होंने टेंशन कोई नहीं सी, ठीक ठीक है। है। तो किन्ना को चारियां को नहीं है सन, ठीक है, वो समझ लो सुंगर के आए ने, कुछ माई दे लाल जिगरे वाले हैं जेरे पहाड़ी क्रॉस कर रहे हैं, ठीक ठीक है। तो कोई ऐसे माई दे लाल हैं जिन्हां ने किस्मत नहीं साहस की, है। ठंड की वजह तो डिग पे ने, ठीक है, करे उत्थे रह गए ने, करे पहाड़ी तो चले थले डिग के वो खाई दे विच करे चले जाते हैं। समझ लो दोबारा उत्थे बंदा ना निराश कटन जोगा है, तो ना बंदा उन्हें संभालने जोगा है, उत्थे हर बंदे नू अपनी अपनी पई होंगी है, ठीक है। ते असी शुक्र है अल्लाह का, असी अभी उत्थे पहुंच आए हाँ, ठीक है। ये सानू पता असं किए आए हाँ माखो पहाड़ी क्रॉस करके, ठीक है, एड्डी उच्ची पहाड़ी ओले, ठीक है। रस्ते दे विच बंदे फड़े भी जाते हैं, ठीक है, फौजी खलोते होंगे ने, ठीक है, वो फौजी भी फड़ के मारते ने, कुटते ने, कहते तुसी क्यों एड्डी उच्ची पहाड़ी क्रॉस करके आए जे, तुहानू नहीं पता है ये मौत हैगी रेरी, ठीक है, तुसी क्यों आंदे जे। असी तां वास्ते उन्होंने जवाब दे दिया, चलो असं साढ़े को गलती हो गई है, अभी सिर्फ बात की खातर आई है, गुरबत की वजह तो असं इतने आने हाँ, ठीक है। साड़ी पाकिस्तान की केड़ी करंसी है, ठीक है, बहुत हौली है, गुरबत बहुत है उत्थे, ठीक, कारोबार नहीं आते, अभी तां वास्ते कदम चुकने हैं, ठीक है, असी आ निकल आ जाने हैं, ठीक है। वो साड़े भाई सारी गुफ्तगू सुनते हैं, ठीक है, कोई अल्लाह के लेक बंदे होंगे ने कहीं छड़ देने, पहली गल छड़ते नहीं है, ठीक है, वो मारते ने कुटते ने, ठीक है। तो सानू फिर भाजी तुर्की वाले बार्डर वाले फाड़ के ईरान के बार्डर तक सुट देंगे ने, वो ठीक ठीक है, है। वो ईरान के कितों बार्डर तक सुटते ने फौजी, वो फाड़ लेंगे ने, ठीक है, वो नहीं वेखते है, वो नहीं किसी की गल सुनते, ठीक है, वो मारते ने, इन्ना कु मारते ने, ठीक है, किसी की बांह तोड़ देंगे ने, किसी का सिर पार देंगे ने, ठीक है। अच्छा हुण मामा तेरी मैं गल टोकदा, मैं जिस टाइम सेफ च आया ना इत्थे, चलो अलहमदुल्ला अलहमदुल्ला, बस अल्लाह ने के मौका दिता सी, आ गए अपना, कि मेरे ना कोई ऐसा वैसा रस्ते च कोई एक्शन नहीं है, ना कुछ लुटन लुटान दा, ना कुछ मार कुट दा, ऐसा कोई मसला रस्ते च मेरे ना तो पेश नहीं आया, तो अल्लाह करे किसी नाल भी ना आवे। ठीक है कि मैं तो बिल्कुल ईजी है, मैं भी मैं आके हूँ तेन आखा कि मेरे ने इंज होया, वो होया होया, लेकिन मुश्किलें तो बड़िया आईया ने रस्ते च, रस्ते च वेंदे आए हैं थोड़ा थोड़ा, एक जगह ते हादसा इंज होया कि डेंकी वाले की गड्डी जान दी, तो रस्ते च गड्डी वज गई फुल स्पीड ते, गड्डी ते बाबा जी कोई ओ पी आई, कोई ओ पी आई, कोई ओ पी आई,
ਖੈਰ ਬੜੀਆਂ ਮੁਸ਼ਕਿਲਾਂ ਤਾਂ ਆਈਆਂ। ਖੈਰ ਕਿਸਾ ਮੁਸਤਕਰ ਕਰਦਿਆਂ ਕਰਦੇ ਜਿਸ ਟਾਈਮ ਆ ਗਿਆ ਇੱਥੇ ਤੁਰਕੀ ਆਪਣਾ ਸੇਫ ਦੇ ਵਿੱਚ, ਹੁਣ ਉੱਥੇ ਨਾਲ ਜਿਹੜੇ ਮੁੰਡੇ ਆਏ ਨਾ, ਕਿਸੇ ਦਾ ਸਿਰ ਪੱਟ ਆਏ, ਕਿਸੇ ਦੀ ਲੱਤ ਸੱਟ ਲੱਗੀ ਆ, ਮੈਂ ਇਹ ਕੀ ਹੋਇਆ? ਉਹਨਾਂ ਕਿਹਾ ਜੀ ਭਾਅ ਜੀ ਅਸੀਂ ਫੜੇ ਗਏ ਹਾਂ ਆਪਣਾ ਬਾਰਡਰ ਕਰਾਸ ਕਰਦੇ ਹਾਂ। ਅਤੇ ਉੱਥੇ ਆਉਂਦੇ ਨੇ ਭਾਅ ਜੀ ਫੌਜੀ ਦੇ ਇੰਝ ਕੁੱਟਦੇ ਨੇ ਆਪਣਾ, ਜਿਵੇਂ ਫੁੱਟਬਾਲ ਨੂੰ ਠੁੱਡੇ ਨਹੀਂ ਮਾਰੀ ਦੇ, ਇਸੇ ਤਰ੍ਹਾਂ ਉਹਨਾਂ ਹਾਲ ਕੀਤਾ। ਜਿਹਦੇ ਹੱਥ ਡਾਂਗ ਆਈ ਉਹਨੇ ਡਾਂਗ ਹੀ ਘੁਮਾ ਤਰੀਏ, ਗੋਡਿਆਂ ਦੇ ਠੁੱਡੇ ਤੁਰਾਂ ਤੇ ਪਰਾਂ ਤੇ ਖੈਰ ਬੜਾ ਮਾਰਦੇ ਸਨ। ਅਤੇ ਖੈਰ ਵੇਖੀਦਾ ਸੀ ਜਦੋਂ ਮੈਂ ਕਿਹਾ ਯਾਰ ਇਹ ਕੰਮ ਬਹੁਤ ਮਾੜਾ ਹੋਇਆ। ਅਤੇ ਕਿੱਸਾ ਕਰਨਿਆ ਮੁਸਤਕੇ ਰਹਿ, ਹੁਣ ਤੂੰ ਮੈਨੂੰ ਇਹ ਗੱਲ ਦੱਸ ਕਿ ਤੂੰ ਪਾਕਿਸਤਾਨ ਤੋਂ ਲੈ ਕੇ ਤੋੜ ਇਸਤੰਬੋਲ ਤੱਕ ਤੈਨੂੰ ਕਿੰਨੇ ਦਿਨ ਲੱਗੇ ਆਉਣ ਤੇ ਪਹੁੰਚਣ ਤੇ ਇੱਥੇ? ਜੀ ਮੈਨੂੰ ਇੱਥੇ ਪਹੁੰਚਣ ਦੇ ਤਕਰੀਬਨ 1.5 ਮਹੀਨਾ ਲੱਗ ਗਿਆ ਸੀ। 1.5 ਮਹੀਨਾ ਯਾਨੀ ਇਸਤੰਬੋਲ ਪਹੁੰਚਦੇ ਤੱਕ ਪਾਕਿਸਤਾਨ ਤੋਂ ਲੈ ਕੇ? ਹਾਂਜੀ ਪੂਰਾ 1.5 ਮਹੀਨਾ ਲੱਗ ਗਿਆ ਸੀ। ਕੁਛ ਰਸਤਿਆਂ 'ਤੇ ਸਖਤੀ ਸੀ, ਇਹਦੀ ਵਜ੍ਹਾ ਤੋਂ ਟਾਈਮ ਇੰਨਾ ਲੱਗਾ ਸੀ। ਠੀਕ ਹੈ, ਕੁਛ ਸੇਫ ਦੇ ਵਿੱਚ ਅਸੀਂ 3 ਹਫ਼ਤੇ ਬੈਠੇ ਰਹੇ ਹਾਂ, ਕੁਛ ਪੈਦਲ ਤੁਰਦੇ ਰਹੇ ਹਾਂ, ਉਹਦੀ ਵਜ੍ਹਾ ਤੋਂ ਅਸੀਂ ਲੇਟ ਹੋ ਗਏ ਸਾਂ। ਠੀਕ ਹੈ ਠੀਕ ਹੈ, ਕਿਉਂਕਿ ਅਸੀਂ ਡੈਵੋ ਗੱਡੀ 'ਚ ਬੈਠੇ ਹਾਂ, ਉਦੋਂ ਬੜੀ ਸਖਤੀ ਸੀ। ਠੀਕ ਹੈ ਠੀਕ, ਇੱਕ ਦਿਨ ਅਸੀਂ ਉਹ ਡੈਵੋ ਅੱਡੇ 'ਤੇ ਅਸੀਂ ਬੈਠੇ ਰਹੇ ਹਾਂ ਇੱਕ ਦਿਨ ਪੂਰਾ। ਠੀਕ ਹੈ, ਉੱਥੇ ਬੜੀ ਸਖਤੀ ਸੀ, ਪੁਲਿਸ ਭਰੀ ਸੀ। ਠੀਕ ਹੈ, ਅਸੀਂ ਅੱਗੇ ਖੱਬੇ ਘੁੰਮਦੇ ਰਹੇ ਹਾਂ। ਠੀਕ ਹੈ, ਅਸੀਂ ਪੁਲਿਸ ਤੋਂ ਬਚਦੇ ਰਹੇ ਹਾਂ। ਠੀਕ, ਉੱਥੋਂ ਪੁਲਿਸ ਆਉਂਦੀ ਸੀ, ਵੇਖਦੀ ਸੀ, ਠੀਕ ਹੈ, ਵਾਂ ਬੈਠੀ ਹੈ, ਠੀਕ, ਉਹਨੂੰ ਫੜਕ ਲੈ ਜਾਂਦੀ ਸੀ। ਫਿਰ ਉਹ ਕਿਤੋਂ ਲੈ ਜਾਂਦੀ ਹੈ, ਠੀਕ ਹੈ, ਉਹ ਸੇਫ ਦੇ ਵਿੱਚ ਬੰਦ ਕਰ ਦਿੰਦੇ ਹਨ। ਠੀਕ ਹੈ, ਮਾਰਦੇ ਮੁਰਦੇ ਨਹੀਂ ਹੈ ਤੁਰਕੀ ਤੇ, ਕਈ ਪੁਲਿਸ ਮਾਰਦੇ ਨਹੀਂ ਹੈ, ਸਿਰਫ ਫੜਕ ਲੈ ਜਾਂਦੀ ਹੈ। ਠੀਕ ਹੈ, ਹੱਥ ਘੜੀਆਂ ਲਾ ਦਿੰਦੀ ਹੈ। ਠੀਕ ਹੈ, ਉਸ ਤੋਂ ਬਾਅਦ ਕਿਤੋਂ ਸੇਫ ਦੇ ਵਿੱਚ ਲੈ ਜਾਂਦੇ ਨੇ ਆਪਣੇ। ਠੀਕ ਹੈ, ਉੱਥੇ ਬੈੱਡ ਲੱਗੇ ਹੁੰਦੇ ਨੇ। ਠੀਕ ਹੈ, ਪਰ ਸਾਡੇ ਨਾਲ ਜਿਹਦਾ ਵਾਕਿਆ ਤਾਂ ਨਹੀਂ ਹੋਇਆ, ਪਰ ਸਾਡੇ ਨਾਲ ਕਿਹੜੇ ਲੜਕੇ ਸਨ, ਠੀਕ ਹੈ, ਉਹ ਦੱਸਦੇ ਸਨ। ਠੀਕ ਹੈ, ਇਸ ਤਰ੍ਹਾਂ ਵਾਕਿਆ ਸਾਡੇ ਨਾਲ ਹੋਇਆ। ਠੀਕ ਹੈ, ਤੁਰਕੀ ਦੀ ਕਿਹੜੀ ਪੁਲਿਸ ਹੈ ਬਹੁਤ ਅੱਛੀ ਹੈ, ਪਰ ਮਾਰਦੀ ਨਹੀਂ ਹੈ, ਛੱਡਦੀ ਨਹੀਂ ਹੈ। ਠੀਕ ਹੈ, ਉਹ ਪਿੱਛੇ ਡਿਵੋਰਟ ਕਰ ਦਿੰਦੀ ਹੈ। ਠੀਕ ਹੈ, ਠੀਕ, ਅਸੀਂ ਐਡੇ ਮੁਸ਼ਕਿਲਾਂ ਨਾਲ ਆਉਂਦੇ ਹਾਂ, ਆਪਣੇ ਜਾਨ ਦੇ ਬਾਜ਼ੀ ਰੱਖ ਕੇ ਆਉਂਦੇ ਹਾਂ, ਪਹਾੜੀਆਂ ਚੜ੍ਹ ਕੇ ਲੱਥ ਕੇ ਆਉਂਦੇ ਹਾਂ। ਠੀਕ ਹੈ, ਇੱਥੇ ਆ ਕੇ ਕਿਸੇ ਦੀ ਕਿਸਮਤ ਚੰਗੀ ਹੋਵੇ, ਠੀਕ ਹੈ, ਉਹ ਨਹੀਂ ਫੜਿਆ ਜਾਂਦਾ, ਅਤੇ ਕਿੰਨੀ ਕਿਸਮਤ ਰੱਬੋ ਹਰੀ ਹੋਵੇ, ਠੀਕ ਹੈ, ਉਹ ਤੁਰਕੀ ਦੀ ਕਿਹੜੀ ਪੁਲਿਸ ਹੈ ਉਹ ਨਹੀਂ ਛੱਡਦੀ ਹੈ। ਉਹ ਤਾਂ ਵੇਖੋ ਨਾ ਜੀ, ਜਿੰਨੀ ਦੇਰ ਇੱਕ ਬੰਦਾ ਅਣ ਨਿਕਲੇ ਉਹਦਾ ਜਿੰਨੀ ਦੇਰ ਨਸੀਬ ਹੈ। ਕਈ ਐਸੇ ਐਸੇ ਵੀ ਇੱਥੇ ਮਾਵਾਂ ਦੇ ਹੈਗੇ ਨੇ ਲਾਲ ਕੇ, ਜਿਨ੍ਹਾਂ ਨੂੰ 5-5, 7-7 ਸਾਲ ਹੋ ਗਏ ਨੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਅਤੇ ਕਈ ਐਸੇ ਆਰਸੀ ਹੁੰਦੇ ਆ ਕਿ ਬੰਦਾ ਆਉਂਦਾ ਹੀ ਜਾਂਦਾ, ਮਹੀਨੇ ਬਾਅਦ ਦੇ ਕੇ ਫੜਿਆ ਜਾਏ ਅਤੇ ਰਿਪੋਰਟ ਹੋ ਕੇ ਤਾਂ ਪਿੱਛੇ ਚਲਾ ਜਾਂਦਾ। ਇੰਝ ਹੀ ਹੈ ਕਿ ਨਹੀਂ ਜੀ? ਹਾਂਜੀ ਹੈ, ਅਤੇ ਕਿਹਨਾਂ ਨੂੰ 5-5 ਸਾਲ ਹੋ ਗਏ ਨੇ। ਠੀਕ ਹੈ, ਉਹਨੇ ਅਸੀਂ ਗੱਲ ਕਰਨੇ ਆ, ਗੱਲ ਹੁੰਦੀ ਹੈ ਕਿਸਮਤ ਦੇ ਸਿਰ ਤੇ, ਕਿਸਮਤ ਦੀ। ਠੀਕ ਹੈ, ਕੋਈ ਇਨਸਾਨ ਦੇ ਮੁਕੱਦਰ ਹੀ ਐਸੇ ਹੁੰਦੇ ਨੇ। ਠੀਕ ਹੈ, ਜਿਹਨਾਂ ਨੂੰ 5-5 ਸਾਲ ਹੋ ਗਏ ਨੇ, ਘੁੰਮਦੇ ਨੇ ਛੁੰਮਦੇ ਨੇ, ਠੀਕ, ਉਹਨਾਂ ਦੇ ਮੁਕੱਦਰ ਨੱਕੀ ਹੁੰਦੇ ਨੇ। ਠੀਕ ਹੈ, ਉਹ ਨਹੀਂ ਫੜੇ ਜਾਂਦੇ, ਨਹੀਂ ਫੜੇ ਜਾਂਦੇ। ਠੀਕ ਹੈ, ਤੇ ਕੋਈ ਐਸੇ ਬੰਦੇ ਨੇ ਚਾਰੇ ਕਿਹੜੇ ਆਏ ਨੇ, ਠੀਕ ਹੈ, ਕੋਈ ਹਫ਼ਤਾ ਕੁ ਰੈਸਟ ਕਰਦੇ ਨੇ, ਬਾਅਦ ਚੋਂ ਚਾਰੇ ਜਾਂਦੇ ਨੇ ਕੰਮ ਧੰਦਾ ਵਾਸਤੇ ਬਾਹਰ। ਠੀਕ ਹੈ, ਕੰਮ ਸ਼ਾਮ ਕਰੀਏ, ਠੀਕ ਹੈ, ਉਹ ਚਾਰੇ ਰਸਤੇ 'ਚ ਫੜੇ ਜਾਂਦੇ ਨੇ, ਫੜੇ ਜਾਂਦੇ ਨੇ, ਇੰਝ ਹੀ ਗੱਲ ਨੇ। ਠੀਕ ਹੈ, ਉਹ ਕਿਤੋਂ ਚਾਰੇ ਫੜੇ ਜਾਂਦੇ ਨੇ, ਉਹਨਾਂ ਨੂੰ ਇੰਨਾ ਕੁ ਦੁੱਖ ਲੱਗਦਾ, ਯਾਰ ਅਸੀਂ ਐਡੀਆਂ ਮੁਸ਼ਕਿਲਾਂ ਨਾਲ ਆਏ ਹਾਂ। ਠੀਕ ਹੈ, ਪਹਿਲੀ ਗੱਲ ਐਨ ਨਿਕਲ ਅਸੀਂ ਹੈਗੇ ਅਸੀਂ ਇੱਥੇ। ਠੀਕ ਹੈ, ਇੱਥੋਂ ਅਸੀਂ ਹੁਣ ਦਵਾਈ ਵੀ ਲੈਣੀ ਹੋਵੇ ਨਾ, ਬਹੁਤ ਮੁਸ਼ਕਿਲ ਹੁੰਦੀ ਹੈ ਸਾਨੂੰ। ਠੀਕ ਹੈ, ਸਾਨੂੰ ਕਮ ਸੋ ਕਮ ਇੰਨਾ ਕੁ ਘੁੰਮਤ ਨੂੰ ਚਾਹੀਦਾ ਹੈ, ਅਗਰ ਅੱਜ ਨਿਕਲ ਨੇ ਇੱਥੇ ਕਿਹੜੇ ਆਏ ਨੇ। ਠੀਕ ਹੈ, ਅਸੀਂ ਘੁੰਮਤ ਨੂੰ ਮਰਾਖਾਂ ਨੂੰ ਅਸੀਂ ਕਹਿੰਦੇ ਹਾਂ, ਚਲੋ ਕਿਹੜੇ ਮੁਸ਼ਕਿਲ ਨਾਲ ਕਿਹੜੇ ਬੰਦੇ ਪਹੁੰਚਦੇ ਨੇ। ਠੀਕ ਹੈ, ਕਿਹੜਾ ਤੁਸੀਂ ਡਾਟਾ ਖੋਲਿਆ, ਕਿਹੜੇ ਬੰਦੇ ਤੁਸੀਂ ਫੜ ਫੜ ਕੇ ਡਿਵੋਲ ਕਰਵਾ ਰਹੇ ਜੇ। ਠੀਕ ਹੈ, ਅਤੇ ਬਰਾਤ ਸਾਹਿਬ ਨੂੰ ਅਪੀਲ ਨਾਲ ਮੈਂ ਕਹਿੰਦਾ ਵਾਂ, ਇਹ ਡਾਟਾ ਬੰਦ ਕੀਤਾ ਜਾਏ। ਠੀਕ ਹੈ, ਕੋਈ ਮਾਈ ਦੇ ਲਾਲ ਕੋਈ ਮਕਾਨ ਵੇਚ ਕੇ ਆਉਂਦਾ, ਕਿਸੇ ਦਾ ਬੁੱਢੀ ਦਾ ਜ਼ੇਵਰ ਵੇਚ ਕੇ ਆਉਂਦੇ ਨੇ। ਠੀਕ ਹੈ, ਐਡੇ ਮੁਸ਼ਕਿਲ ਨਾਲ ਇੱਥੇ ਪਹੁੰਚਦੇ ਨੇ। ਠੀਕ ਹੈ, ਆਹ ਨਿਕਲ ਕਿਹੜੇ ਬੰਦੇ ਨੇ। ਠੀਕ ਹੈ, ਅਤੇ ਹਕੂਮਤ ਨੂੰ ਚਾਹੀਦਾ ਕਿਹੜੇ ਆਹ ਨਿਗਰ ਨੇ, ਉਹਨਾਂ ਨੂੰ ਥੋੜ੍ਹੀ ਬਹੁਤ ਸਹੂਲਤ ਦਿੱਤੀ ਜਾਵੇ। ਠੀਕ ਹੈ, ਬਹੁਤਾ ਨਹੀਂ ਹੈ, ਚਲੋ ਕੋਈ ਦਵਾਈ ਦਵੂਈ ਵਾਸਤੇ। ਠੀਕ ਹੈ, ਥੋੜ੍ਹਾ ਪੈਂਟ ਇਹਨਾਂ ਨੂੰ ਅਸੀਂ ਕਹਿੰਦੇ ਹਾਂ, ਇਲਾਜ ਵਾਸਤੇ ਥੋੜ੍ਹਾ ਜਿਹੀ ਸਹੂਲਤ ਦਿੱਤੀ ਜਾਏ ਕਿਹੜੇ ਆਹ ਨਿਗਰ ਨੇ। ਠੀਕ ਹੋ ਗਿਆ ਜੀ, ਚਲੋ ਜੀ, ਅੱਲਾ ਖੈਰ ਕਰੇਗਾ ਆਪਣਾ ਇਸ ਵੀ ਪਾਰਟ ਨੂੰ ਇੱਥੇ ਕਰਨੇ ਆ ਖਤਮ, ਅਤੇ ਮਿਲਨੇ ਆ ਫਿਰ ਇੱਕ ਨਿਊ ਪਾਰਟ ਦੇ ਨਾਲ ਤੁਹਾਨੂੰ। ਕੁਛ ਗੱਲਾਂ ਜਿਹੜੀਆਂ ਰਹਿ ਗਈਆਂ ਨੂੰ ਫਿਰ ਤੁਹਾਨੂੰ ਮਜ਼ੀਦ ਸਮਝ ਲੱਗ ਹੀ ਜਾਏਗਾ ਸਾਰੇ ਪਾਰਟ 'ਚ ਤਾਂ ਦੇਖੋਗੇ ਤੁਸੀਂ।